ਫਿਰ ਮੈਂ ਉਹ ਚੋਲੀ ਜੀ ਵੀ ਬੰਨੀ ਸਿੱਖੀ ਨਾ, ਉਹਦੇ ਬਹੁਤ ਸਾਰੇ ਬੈਨੀਫਿਟ ਨੇ। ਚੋਲੀ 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 ਜੇ ਮੈਂ ਆ ਗਲਤੀ ਕੱਢਦਾ ਤਾਂ ਕਹਿਣਾ ਸੀ ਵੀ ਟੰਗ ਖਿੱਚਦਾ। ਇਹ ਤੰਗ ਹੋਈ ਉਹ ਏਡਾ ਕੱਪ ਮਰਨਾ ਹੱਥ ਡਵਾਉਣੀ ਛੋਟਾ ਲੈ ਦੇ ਨੂੰ। ਸਾਰਾ ਕੁਛ ਰੀਅਲ ਹੈ। ਦੁਨੀਆਂ ਨੇ ਤੈਨੂੰ ਕੁਝ ਵੀ ਨਹੀਂ ਦੇਣਾ, ਅਸੀਂ ਤੈਨੂੰ ਆਪਣੀ ਜਾਨ ਦਿਆਂਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਨੇਹਾ ਰਾਜਪੂਤ ਅਤੇ ਤੁਸੀਂ ਦੇਖ ਰਹੇ ਹੋ ਫੋਰਐਵਰ ਮੀਡੀਆ। ਵੈਲੈਂਟਾਈਨ ਵੀਕ ਚੱਲ ਰਿਹਾ, ਪਿਆਰ ਕਰਨ ਵਾਲਿਆਂ ਦਾ ਹਫ਼ਤਾ ਚੱਲਦਾ ਪਿਆ ਅਤੇ ਇਸ ਹਫ਼ਤੇ ਨੂੰ ਚੰਗੀ ਤਰ੍ਹਾਂ ਵਸੂਲਣ ਦੇ ਲਈ ਇੱਕ ਬਹੁਤ ਹੀ ਘੈਂਟ ਜਿਹੀ ਫਿਲਮ ਆ ਰਹੀ ਆ, ਸੁਫਨਾ, ਜੋ ਕਿ ਜਗਦੀਪ ਸਿੱਧੂ ਹੋਰਾਂ ਨੇ ਬਣਾਈ ਆ। ਅਤੇ ਇਸ ਵੇਲੇ ਮੇਰੇ ਨਾਲ ਉਸ ਫਿਲਮ ਦੀ ਜਿਹੜੀ ਸਟਾਰਕਾਸਟ ਇੱਥੇ ਮੌਜੂਦ ਆ, ਮੂਵੀ ਦੇ ਡਾਇਰੈਕਟਰ ਅਤੇ ਲੀਡਿੰਗ ਐਕਟਰ ਐਮੀ ਵਿਰਕ ਜੀ ਅਤੇ ਤਾਨੀਆ ਮੈਮ ਜੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮਤਲਬ ਤੁਹਾਡੇ ਤੋਂ ਪਹਿਲਾਂ ਮੈਨੂੰ ਦੱਸੋ ਕਿ ਮੈਂ ਤੁਹਾਨੂੰ ਕੀ ਕਹਿ ਕੇ ਬੁਲਾਵਾਂ। ਬੰਬੂ ਘਾਟ ਵਾਲਾ ਐਮੀ ਵਿਰਕ, ਨਿੱਕਾ ਜੈਲਦਾਰ ਜਿਹੜਾ ਉਹ ਬਾਲੀਵੁੱਡ ਵਾਲਾ ਐਮੀ ਵਿਰਕ, ਉਹ ਕੀ ਯਾਰ ਜਿਹਦੇ ਗਾਣੇ ਬੜੇ ਘੈਂਟ ਹੁੰਦੇ, ਕਿਹੜਾ ਐਮੀ ਵਿਰਕ ਕਹਿ ਕੇ ਬੁਲਾਓ ਜੀ? ਤੁਸੀਂ ਨਿੱਕਾ ਜੈਲਦਾਰ 1 ਕਹੋ ਜੀ ਨਾਲ। ਤੁਹਾਡੀ ਗੱਲ ਕਰੀਏ ਨਾ ਯਾਰ, ਐਮੀ ਵਿਰਕ ਜਿਹਦੇ ਗਾਣੇ ਬੜੇ ਵਧੀਆ ਹੁੰਦੇ ਆ, ਉਹ ਨਿੱਕਾ ਜੈਲਦਾਰ, ਉਹ ਬੰਬੂ ਘਾਟ ਵਾਲਾ ਨਹੀਂ ਯਾਰ, ਹੁਣ ਜਿਹੜਾ ਬਾਲੀਵੁੱਡ ਦੇ ਵਿੱਚ ਆਪਣਾ ਐਮੀ ਵਿਰਕ ਆਉਂਦਾ ਪਿਆ ਉਹ ਵਾਲਾ, ਫਿਰ ਹੁਣ ਆ ਵੀ ਸੁਫਨਾ ਫਿਲਮ ਆਉਣ ਡੀ ਆ। ਹਾਂਜੀ, ਤੇ ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਜੀ, ਅਤੇ ਹਰੇਕ ਡਿਪਾਰਟਮੈਂਟ ਦੀ ਮਤਲਬ ਆਪੋ ਆਪਣੀ ਖਾਸੀਅਤ ਸੀਗੀ, ਸੋਹਣੇ ਤਰੀਕੇ ਨਾਲ ਕੰਮ ਕੀਤਾ, ਜਾਣੀ ਦੀ ਮੇਰੇ ਹੀ ਇੱਕ ਐਫਰਟਲੈਸ ਜਿਹਾ ਕੰਮ ਸੀ, ਬਾਕੀ ਨੇ ਬਹੁਤ ਜ਼ੋਰ ਲਾਇਆ ਜੀ। ਨਹੀਂ ਇਹ ਗੱਲ ਤਾਂ ਨਹੀਂ, ਅਸੀਂ ਟ੍ਰੇਲਰ ਦੇਖਿਆ, ਮੈਨੂੰ ਐਕਟਿੰਗ ਦੇ ਵਿੱਚ ਕੋਈ ਮਤਲਬ ਉਹ ਨਹੀਂ ਸੀਗਾ ਜੀ, ਮੈਂ ਉਵੇਂ ਜਿਵੇਂ ਦੀਆਂ ਕਰੀਆਂ ਹੋਈਆਂ ਨੇ, ਮੇਰੇ ਕਹਿਣ ਦਾ ਮਤਲਬ ਇਹ ਲਾਇਆ ਜ਼ੋਰ ਮੈਨੂੰ ਤੰਗ ਕਰਨ 'ਚ। ਹਾਂ ਇਹ ਤਾਂ ਮੈਂ ਨਾ ਆਫ ਕੈਮਰਾ ਵੀ ਦੇਖ ਲਿਆ ਵਾ, ਹੁਣੇ ਹੁਣੇ ਇੱਥੇ ਐਗਜ਼ਾਮਪਲਸ ਦੇਖੀਆਂ ਕਿ ਤੁਹਾਨੂੰ ਇਹਨਾਂ ਨੇ ਬਹੁਤ ਤੰਗ ਕੀਤਾ ਆ, ਕੀਤਾ। ਤੇ ਜੇ ਤੁਹਾਡੇ ਕਰੈਕਟਰ ਦੀ ਗੱਲ ਕਰੀਏ, ਸੁਫਨਾ ਫਿਲਮ ਦੇ ਵਿੱਚ ਇਹ ਤੰਗ ਹੋਈ? ਨਹੀਂ, ਇੰਜੋਏ ਵੀ ਕੀਤਾ ਇਹਨਾਂ ਨੇ ਬਈ, ਮੇਰੀ ਪੇਸ਼ੈਂਸ ਬਹੁਤ ਹੈ। ਪੇਸ਼ੈਂਸ ਉਹ ਏਡਾ ਕੱਪ ਮਰਨਾ ਹੱਥ ਡਵਾਉਣੀ ਛੋਟਾ ਲੈ ਦੇ ਨੂੰ ਕਿਉਂ? ਤੇ ਜੇ ਤਾਨੀਆ ਜੇ ਆਪਾਂ ਤੁਹਾਡੀ ਗੱਲ ਕਰੀਏ, ਫਿਲਮ ਦੇ ਵਿੱਚ ਤੁਹਾਡੇ ਕਰੈਕਟਰ ਦਾ ਕੀ ਨਾਮ ਹੈ? ਤੇਗ। ਤੇਗ, ਤੇ ਵੈਸੇ ਮੈਂ ਇੱਕ ਕੰਪਲੀਮੈਂਟ ਤੁਹਾਨੂੰ ਦੇਣਾ ਚਾਹੂੰਗੀ, ਮੈਨੂੰ ਲੱਗਦਾ ਆ ਬਾਲੀਵੁੱਡ ਦੇ ਵਿੱਚ ਵੈਸੇ ਹੈਗਾ ਆ ਕਿ ਜਿਹੜਾ ਮੇਕਅਪ ਆ ਨਾ, ਤੁਹਾਡਾ ਸਟਾਈਲ ਪਹਿਲੀ ਵਾਰੀ ਇੰਪਲੀਮੈਂਟ ਕੀਤਾ ਹੈ। ਟਰੂ, ਇਟ ਇਜ਼ ਟਰੂਥ। ਹਜੇ ਤੱਕ ਇਹ ਫਰੈਕਲਸ ਕਿਸੇ ਨੇ ਪਾਏ ਨਹੀਂ, ਸੋ ਇਹ ਡਿਫਰੈਂਟ ਨੇ, ਬਿਕੋਜ਼ ਇਹ ਸਕ੍ਰਿਪਟ ਦੀ ਰਿਕੁਆਇਰਮੈਂਟ ਸੀਗੀ, ਉਹ ਖੇਤਾਂ 'ਚ ਕੰਮ ਕਰਦੀ ਹੈ ਕੁੜੀ, ਸੋ ਸਾਰਾ ਦਿਨ ਜਦੋਂ ਤੁਸੀਂ ਧੁੱਪੇ ਕੰਮ ਕਰਦੇ ਹੋ, ਤੁਹਾਡੇ ਤੇਲ ਵਗੈਰਾ ਪੈ ਜਾਂਦੇ ਨੇ, ਸੋ ਫੇਸ 'ਤੇ ਨੋਰਮਲੀ ਹੁੰਦੀ ਡਰਾਈਨੈਸ ਹੋਈ ਹੁੰਦੀ ਹੈ ਨਾ, ਛਿੱਜੀ ਜਿਹੀ ਸਕਿਨ ਜਿਹੀ ਹੁੰਦੀ ਹੈ, ਸੋ ਉਹ ਸਾਰੀ ਕੁਛ ਉਹਦੀ ਕਰੈਕਟਰ ਦੀ ਰਿਕੁਆਇਰਮੈਂਟ ਸੀ, ਦੈਟ ਇਜ਼ ਵਾਈ ਉਹ ਲੁੱਕ ਲਿੱਤੀ ਗਈ, ਕੋਈ ਸਪੈਸੀਫਿਕਲੀ ਉਹਨੂੰ ਗਲੈਮਰਸ ਬਣਾਉਣ ਲਈ ਲੁੱਕ ਨਹੀਂ ਲਿੱਤੀ ਗਈ। ਸੋਹਣੇ ਵੀ ਲੱਗਦੇ ਆ, ਨੋ ਡਾਊਟ, ਵਧੀਆ ਲੱਗਦੇ ਹੁੰਦੇ ਆ, ਉਹ ਇੱਕ ਸਾਈਨ ਆਫ ਬਿਊਟੀ ਹੋ ਗਿਆ, ਉਹ ਮੈਨੂੰ ਲੱਗਦਾ ਬਾਲੀਵੁੱਡ ਦੇ ਵਿੱਚ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਜਾਂ ਸੌਂਗਸ ਦੇ ਵਿੱਚ ਇੰਪਲੀਮੈਂਟ ਕੀਤਾ ਜਾਊਗਾ। ਉਹ ਸਾਈਨ ਆਫ ਬਿਊਟੀ ਤੁਸੀਂ ਕਹਿ ਲਓ ਕਿ ਉਹ ਵਿਜ਼ਨ, ਇੱਕ ਦੂਜਾ ਵਿਜ਼ਨ ਦਿੱਤਾ ਗਿਆ ਲੋਕਾਂ ਨੂੰ ਕਿ ਬਿਊਟੀ ਇਜ਼ ਨੋਟ ਅਬਾਊਟ ਬੀਂਗ ਪਰਫੈਕਸ਼ਨ, ਕੁਛ ਵੀ ਤੁਸੀਂ ਹੈ, ਤੁਸੀਂ ਕਿਹੋ ਜਿਹਾ ਨੇਚਰ, ਐਟੀਟਿਊਡ, ਕੈਰੈਕਟਰ ਹੋਲਡ ਕਰ ਰਹੇ ਹੋ, ਦੈਟ ਇਜ਼ ਬਿਊਟੀ, ਓਨਲੀ ਨੋਟ ਸ਼ਕਲ। ਜਿੱਦਾਂ ਕਿ ਮੈਂ ਪਹਿਲਾਂ ਵੀ ਸੁਣਿਆ ਤੁਸੀਂ ਕਿਹਾ ਮੇਰੇ ਪਿੰਡਾਂ ਦੇ ਨਾਲ ਨਾ ਕੋਈ ਰਾਬਤਾ ਨਹੀਂ ਰਿਹਾ, ਮੈਂ ਪਿੰਡਾਂ ਦੀ ਜੰਮਪਲ ਨਹੀਂ ਹਾਂ, ਸੋ ਉਹ ਕਰੈਕਟਰ ਨਾ ਇੱਕ ਪਿਓਰ ਪਿੰਡਾਂ ਵਾਲਾ ਆ। ਮੈਂ ਮੂਵੀ ਦੇਖੀ ਆ, ਈਵਨ ਕਿ ਜੱਗੀ ਸਰ ਮੈਂ ਤੁਹਾਨੂੰ ਵੀ ਕਹੂੰਗੀ, ਉਹ ਮੂਵੀ ਨਾ ਮੈਨੂੰ ਬਹੁਤ ਕਨੈਕਟ ਕਰਦੀ ਆ। ਤੁਹਾਡਾ ਪਿੰਡ, ਤੁਸੀਂ ਗੰਗਾਨਗਰ ਦੇ ਨੇੜੇ ਤੇੜੇ ਤੁਹਾਡਾ ਪਿੰਡ ਆ, ਅਤੇ ਮੇਰਾ ਪਿੰਡ ਆ ਗੰਗਾਨਗਰ ਅਤੇ ਅਬੋਲ ਦੇ ਵਿੱਚ ਵਾਲੇ, ਅਤੇ ਮਤਲਬ ਕਿ ਉਹ ਸਾਡੇ ਆਪਦਾ ਨਰਮਾ ਹੁੰਦਾ ਆ, ਕਪਾਹ ਹੁੰਦੀ ਆ, ਉਹ ਜਿਹੜਾ ਤੁਹਾਡਾ ਕਰੈਕਟਰ ਸੀ, ਤੁਸੀਂ ਜਿਹੜੇ ਕਪਾਹ 'ਚ ਹੁੰਦੀ ਆ ਉਹਨਾਂ ਨੂੰ ਚੋਣੀਆਂ ਕਹਿੰਦੀ ਆ, ਹੈ ਨਾ ਪੰਜਾਬੀ ਦੇ ਵਿੱਚ, ਅਤੇ ਇੱਕ ਸੌਂਗ ਦੇ ਵਿੱਚ ਤੁਸੀਂ ਨਾ ਗੱਡੇ 'ਤੇ ਖੜੇ ਹੋ, ਅਤੇ ਦੈਨ ਤੁਹਾਡੇ ਉਹ ਚੋਲੀ ਬੰਨੀ ਹੋਈ ਆ ਜਿਹਦੇ ਵਿੱਚ ਕਪਾਹ ਚੁੱਗ ਕੇ ਪਾਉਂਦੇ ਆ, ਸੋ ਮਤਲਬ ਕਿ ਉਹ ਕਿੰਨਾ ਕੁ ਵਧੀਆ ਇੰਜੋਏ ਕਿੰਨਾ ਕੀਤਾ ਤੁਸੀਂ? ਮੈਂ ਬਹੁਤ ਇੰਜੋਏ ਕੀਤਾ, ਪਹਿਲੇ ਤਾਂ ਚੋਲੀ ਮੇਰੀ ਕੋਸਟਿਊਮ ਵਾਲਿਆਂ ਨੇ ਬੰਨੀ ਸਿੱਖੀ ਸੀ, ਬਟ ਮੈਂ ਫਸਟ ਡੇ ਕਿਹਾ ਕਿ ਮੈਨੂੰ ਆਪ ਬੰਨੀ ਸਿਖਾਓ, ਕਿਉਂਕਿ ਉਹ ਤੁਹਾਨੂੰ ਫੀਲ ਆਉਂਦੀ ਹੋ, ਤੁਹਾਨੂੰ ਪਤਾ ਲੱਗਦਾ, ਐਂਡ ਜਿੱਦਾਂ ਤੁਸੀਂ ਆਪ ਨੈਚੁਰਲ ਲਾਈਫ 'ਚ ਬੰਨ ਸਕਦੇ ਹੋ, ਫਿਰ ਮੈਂ ਉਹ ਚੋਲੀ ਜੀ ਵੀ ਬੰਨੀ ਸਿੱਖੀ ਨਾ, ਉਹਦੇ ਬਹੁਤ ਸਾਰੇ ਬੈਨੀਫਿਟ। ਚੋਲੀ ਚੋਲੀ ਚੋਲੀ, ਜੇ ਮੈਂ ਆ ਗਲਤੀ ਕੱਢਦਾ ਤਾਂ ਕਹਿਣਾ ਸੀ ਵੀ ਟੰਗ ਖਿੱਚਦਾ। ਨਹੀਂ, ਡਾਇਰੈਕਟ ਹੋ ਜਾਂਦਾ ਨਾ ਥੋੜਾ ਬਹੁਤ, ਨਹੀਂ ਤੂੰ ਮੇਰੇ ਤੇ ਮੂੰਹ ਬਣਾ ਲੈਣਾ ਹੈ। ਅਤੇ ਉਹ ਚੋਲੀ ਬੰਨੀ ਮੈਂ ਆਪ ਸਿੱਖੀ, ਸੋ ਮੈਂ ਪੂਰੀ ਮੂਵੀ 'ਚ ਆਪ ਹੀ ਚੋਲੀ ਬੰਨੀ ਉੱਥੇ, ਸੋ ਚੀਜ਼ਾਂ ਵਧੀਆ ਲੱਗੀਆਂ ਮੈਨੂੰ ਤਾਂ, ਬਹੁਤ ਇਨੋਵੇਟਿਵ ਜਿਹਾ ਲੱਗਿਆ। ਆਪਣੇ ਇੱਥੇ ਸ਼ਹਿਰ 'ਚ ਹੁੰਦੇ ਦੋ ਲਿਫਾਫੇ 'ਚ ਪਿੱਠ 'ਤੇ ਪਾ ਲੈਣੇ ਸੀ ਉਹਨਾਂ ਨੇ, ਕਿੰਨੇ ਵਧੀਆ ਤਰੀਕੇ ਨਾਲ ਇੱਕ ਚੁੰਨੀ ਫੜੀ ਚੋਲੀ ਬੰਨੀ, ਕਿੰਨਾ ਨਰਮਾ ਇਕੱਠਾ ਕੀਤਾ, ਖਾਲੀ ਕੀਤਾ, ਰੀਯੂਜ਼ ਇਟ। ਜਿੱਦਾਂ ਉਹ ਖਾਲੇ 'ਤੇ ਤੁਸੀਂ ਜਾ ਰਹੇ ਹੋ, ਖਾਲੇ ਦੇ ਵਿੱਚ ਪਾਣੀ ਦੇ ਵਿੱਚ ਉਹ ਸੋਟੀ ਜਿਹੀ ਮਾਰਨੀ, ਫਿਰ ਉਹ ਖਾਲੇ 'ਤੇ ਬਹਿ ਕੇ ਚਾਹ ਪੀਣਾ, ਮਤਲਬ ਕਿ ਇੱਕ ਇੱਕ ਚੀਜ਼ ਨਾ ਉਹ ਸੱਚੀ ਉਹ ਵਾਕਈ ਉੱਦਾਂ ਹੁੰਦੀ ਆ ਜੇ ਆਪਾਂ ਉਹ ਨਰਮਾ ਲੈ ਰਹੇ ਹਾਂ ਮੂਵੀਜ਼ ਦੇ ਵਿੱਚ ਜਾਂ ਉਹ ਚੀਜ਼ਾਂ ਲੈ ਰਹੇ ਹਾਂ, ਤੁਹਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰੈਜੈਂਟ ਕੀਤਾ ਇਸ ਚੀਜ਼ ਨੂੰ ਮੂਵੀ ਨੂੰ। ਯੈਸ, ਜਿੰਨੀ ਰਿਐਲਿਟੀ ਦੇ ਨੇੜੇ ਕੋਈ ਵੀ ਚੀਜ਼ ਤੁਸੀਂ ਵਿਖਾ ਲਉਂਗੇ ਨਾ, ਭਾਵੇਂ ਉਹ ਜੇ ਤੁਸੀਂ ਮਤਲਬ ਬਹੁਤ ਹੀ ਅਰਬਨ ਫਿਲਮ ਬਣਾਈ ਆ,
ਅਤੇ ਹੁਣ ਅਸੀਂ ਆਹ ਕਿਸਮਤ ਫਿਲਮ ਬਣਾਈ ਸੀਗੀ। ਕਿਸਮਤ ਫਿਲਮ ਦੇ ਵਿੱਚ ਇੱਕ ਮਡਿਓਕਰ ਜੀ ਫੈਮਿਲੀ ਤੋਂ ਸੀਗਾ ਬੰਦਾ, ਹੈ ਨਾ, ਅਤੇ ਚੰਡੀਗੜ੍ਹ ਦੀ ਕੁੜੀ ਸੀਗੀ, ਚੰਡੀਗੜ੍ਹ ਦੀ, ਮਤਲਬ ਇਹ ਨਹੀਂ ਵਿਖਾਇਆ ਵੀ ਬਹੁਤ ਹੀ ਅਮੀਰ ਕਿਤੇ, ਚੰਡੀਗੜ੍ਹ ਕੁੜੀ ਪੜ੍ਹੀ ਲਿਖੀ ਇੱਥੇ, ਅਤੇ ਅਸੀਂ ਉਹ ਕਰੈਕਟਰਸ ਵਿਖਾਏ ਸੀ, ਉਹ ਜਮ੍ਹਾਂ ਰੀਅਲ ਲੱਗਦੇ ਸੀਗੇ, ਅਤੇ ਮੁੰਡੇ ਇੱਥੇ ਆ ਕੇ ਜਿਵੇਂ ਪੀ ਜੀ 'ਚ ਵੀ ਰਹਿੰਦੇ ਆ ਜਾਂ ਫਲੈਟਸ 'ਚ ਵੀ ਰਹਿੰਦੇ ਆ, ਉਹ ਚੀਜ਼ ਅਸੀਂ ਚੰਡੀਗੜ੍ਹ ਦੀ ਲਾਈਫ ਵਿਖਾਈ ਸੀਗੀ, ਅਤੇ ਉਹ ਇੱਕ ਲਾਈਕ ਇਮੋਸ਼ਨਲ ਦੀ ਲਵ ਸਟੋਰੀ ਸੀਗੀ, ਅਤੇ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਸੀ। ਇਹਦੇ ਵਿੱਚ ਆ ਜਾਣ ਦੀ ਇਹਦੇ 'ਚ ਬਸ ਉਹ ਹੋਇਆ, ਮਤਲਬ ਇਹ ਜਿਹੜੇ ਖੇਤਾਂ 'ਚ ਕੰਮ ਕਰਦੇ ਇਹ ਉਹਨਾਂ ਦੀ ਸਟੋਰੀ ਆ ਜਿਹੜੇ ਆਮ ਲੋਕ ਨੇ, ਅਤੇ ਬਸ ਸਾਰਾ ਕੁਛ ਰੀਅਲ ਹੈ, ਰਿਐਲਿਟੀ ਦੇ ਸਭ ਕੁਛ ਨੇੜੇ ਆ। ਲੁੱਕਸ ਤੁਸੀਂ ਦੇਖ ਲਈਆਂ ਵਾ, ਹੁਣ ਆ ਫਰੈਕਲਸ ਲਾਉਣ ਦਾ ਮਤਲਬ ਇਹ ਨਹੀਂ ਸੀਗਾ ਵੀ ਕੁਛ ਡਿਫਰੈਂਟ ਲੱਗੇ, ਉਹਦੇ ਨਾਲ ਇਹ ਆ ਵੀ ਰੀਅਲ ਲੱਗੇ, ਸੱਚੀ ਲੱਗਣ, ਇਹਨਾਂ ਦੀਆਂ ਜਿਹੜੇ ਸ਼ਕਲਾਂ ਨੇ ਇਹਨਾਂ ਦੇ ਕੰਮ ਵਾਲੇ ਜਾਂ ਜਿੱਦਾਂ ਦੇ ਹੈਗੇ ਨੇ ਉੱਦਾਂ ਦੇ ਲੱਗਣ, ਰੀਅਲ ਰਿਐਲਿਟੀ ਦੇ ਨੇੜੇ ਲਿਆ ਦੇ ਹੈਗੇ ਸੀ। ਐਂਡ ਐਨੀ ਕਿ ਸਿਰਫ ਮੂਵੀ 'ਚ ਮੇਰੇ ਪਾਏ ਨੇ, ਬਹੁਤ ਸਾਰੀਆਂ ਕੁੜੀਆਂ ਮੈਂ ਉੱਥੇ ਮਿਲੀ ਹਾਂ ਆਪ ਜਾ ਕੇ ਜਿਹੜੀਆਂ ਕੰਮ ਕਰਦੀਆਂ ਨੇ ਉੱਥੇ, ਉਹਨਾਂ ਦੇ ਹੈਗੇ ਸੀ ਨੈਚੁਰਲੀ, ਬੱਚਿਆਂ ਦੇ ਵੀ ਵੱਡਿਆਂ ਦੇ ਵੀ। ਸੋ ਇਹ ਸਿਰਫ ਇੱਕ ਉਸ ਲੁੱਕ ਨੂੰ ਲੈਣ ਲਈ ਕੀਤਾ, ਕੁਛ ਇਹਨੂੰ ਡਿਫਰੈਂਟ ਬਣਾਉਣ ਵਾਸਤੇ ਨਹੀਂ ਕੀਤਾ, ਉੱਥੋਂ ਦੇ ਰਹਿਣ ਨਾਲ ਰਹਿਣ ਸਹਿਣ ਵਾਲੇ ਲੋਕਾਂ ਦੇ ਹਿਸਾਬ ਨਾਲ ਲੁੱਕ ਕ੍ਰੀਏਟ ਕੀਤੇ ਆ। ਅਤੇ ਜੇ ਜਗਦੀਪ ਜੀ ਤੁਹਾਡੀ ਅਸੀਂ ਗੱਲ ਕਰੀਏ, ਤੁਸੀਂ ਡਾਇਰੈਕਟਰ ਹੋ, ਡਾਇਰੈਕਟਰ ਦੇ ਮਾਇੰਡ ਦੇ ਵਿੱਚ ਨਾ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਹੁੰਦੀਆਂ। ਤੁਸੀਂ ਆਈਡੀਆ ਸੋਚਿਆ ਕਿ ਮੈਂ ਕਪਾਹ ਜਾਂ ਨਰਮਾ ਫਿਲਮ ਦੇ ਵਿੱਚ ਦਿਖਾਉਣਾ ਆ, ਪਰ ਜਦੋਂ ਉਹਨੂੰ ਇੱਕ ਨਾ ਪਰਟੀਕੁਲਰ ਜਦੋਂ ਉਹਨੂੰ ਸਕਰੀਨ 'ਤੇ ਪ੍ਰਜੈਂਟ ਕਰਨ ਦੀ ਗੱਲ ਆਉਂਦੀ ਆ ਨਾ, ਤਾਂ ਬਹੁਤ ਚੀਜ਼ਾਂ ਨੂੰ ਆਪਾਂ ਨੂੰ ਇੰਪਲੀਮੈਂਟ ਕਰਨਾ ਪੈਂਦਾ। ਸੋ ਤੁਹਾਡੇ ਲਈ ਉਹ ਇੱਕ ਇੱਕ ਚੀਜ਼ ਦਾ ਧਿਆਨ ਰੱਖਣਾ ਕਿੰਨਾ ਕੁ ਔਖਾ ਰਿਹਾ? ਨਹੀਂ, ਔਖਾ ਨਹੀਂ ਸੀਗਾ, ਕਿਉਂਕਿ ਮੈਂ ਆਪ ਛੋਟਾ ਹੁੰਦਾ ਬਹੁਤ ਖੇਤ ਜਾਂਦਾ ਰਿਹਾ ਮੇਰੀ ਦਾਦੀ ਨਾਲ। ਸੋ ਸਾਰੀਆਂ ਗੱਲਾਂ, ਸਾਰੀਆਂ ਚੀਜ਼ਾਂ ਮੈਂ ਆਪ ਦੇਖੀਆਂ, ਕਰੀਆਂ, ਓਬਜ਼ਰਵ ਕਰੀਆਂ, ਹੈ ਨਾ। ਮੈਂ ਛੋਟਾ ਹੁੰਦਾ ਸੀ, ਮੈਂ ਜਿੱਦ ਕਰਦਾ ਸੀ ਬੇਬੇ ਮੇਰੇ ਝੋਲੀ ਬੰਨ੍ਹਦੇ, ਹੈ ਨਾ, ਤਾਂ ਉਹ ਚੁੰਨੀ ਨੂੰ ਇਕੱਠੀ ਕਰਕੇ ਛੋਟੀ ਜਿਹੀ ਬੰਨ੍ਹ ਦਿੰਦੇ ਸੀ। ਸੋ ਉਹ ਸਾਰੀਆਂ ਚੀਜ਼ਾਂ ਮੈਂ ਓਬਜ਼ਰਵ ਕੀਤੀਆਂ ਔਰ ਮੇਰੀ ਆਪਣੀ ਲਾਈਫ 'ਚ ਹੰਢਾਈਆਂ ਵੀ ਹੈ। ਸੋ ਮੇਰੇ ਲਈ ਇੰਨਾ ਔਖਾ ਨਹੀਂ ਸੀਗਾ। ਈਵਨ ਮੈਨੂੰ ਇਹ ਸੀਗਾ ਕਿ ਸਾਰੇ ਐਲੀਮੈਂਟ ਉਸ 'ਚ ਬਹੁਤ ਕੁਛ ਹੁੰਦਾ ਉਹ ਖੇਤ 'ਚ, ਹੈ ਨਾ, ਇਕੱਠੇ ਚਾਹ ਪੀਂਦੇ ਆ, ਉਹ ਸ਼ਾਮ ਨੂੰ ਨਰਮਾ ਤੋਲਿਆ ਜਾਂਦਾ, ਫਿਰ ਆਪਸ ਡਿਸਕਸ ਹੁੰਦਾ ਕਿਹਦਾ ਜ਼ਿਆਦਾ ਹੋ ਗਿਆ, ਕਿਹਦਾ ਘੱਟ ਹੋ ਗਿਆ, ਟਰਾਲੀ ਸਿੱਟਦੇ, ਹਾਂ। ਸੋ ਸਾਰੇ ਮੈਨੂੰ ਸੀਗਾ ਕਿ ਮੈਕਸੀਮਮ ਨੰਬਰ ਆਫ ਇਵੈਂਟਸ ਕਵਰ ਹੋ ਜਾਣ, ਹੈ ਨਾ, ਤਾਂ ਸੀਨ ਉਸ ਹਿਸਾਬ ਨਾਲ ਡਿਜ਼ਾਇਨ ਕੀਤੇ ਹੈ ਕਿ ਸਾਰੀਆਂ ਚੀਜ਼ਾਂ ਉਸ ਫਿਲਮ ਦੇ ਵਿੱਚ ਆ ਜਾਣ। ਬਾਕੀ ਪੰਜਾਬ ਦੇ ਲੋਕ ਤਾਂ ਇਹਨਾਂ ਰਿਲੇਟ ਕਰਨਗੇ, ਪਰ ਜਿਹੜੇ ਉਸ ਏਰੀਆ ਦੇ ਹੈਗੇ ਆ ਨਾ, ਉਹਨਾਂ ਨੂੰ ਆ ਨਰਮਾ, ਟਿੰਡੇ, ਉਹ ਇੱਕ ਇੱਕ ਚੀਜ਼ ਬਹੁਤ ਕਨੈਕਟ ਕਰੂਗੀ। ਹਾਂਜੀ, ਹੁਣ ਕਿਉਂਕਿ ਪਹਿਲਾਂ ਪੂਰੇ ਪੰਜਾਬ 'ਚ ਨਰਮਾ ਹੁੰਦਾ ਸੀਗਾ, ਹੁਣ ਫਾਜ਼ਿਲਕਾ, ਹਬੋਰ, ਉਸ ਬਸ ਉਸ ਇੱਕ ਸਾਈਡ ਰਹਿ ਗਿਆ, ਹੈ ਨਾ, ਕਿਉਂਕਿ ਬਾਕੀ ਲੋਕ ਝੋਨਾ ਲਾਉਣ ਲੱਗ ਗਏ। ਆਉਣਗੇ ਵਾਪਸ, ਮੈਂ ਤੈਨੂੰ ਦੱਸਤਾ, ਹੋਰ ਆਲਾ ਪੰਜਾਂ ਚੌਵਾਂ ਸਾਲਾਂ ਨੂੰ ਆਏ ਲਾ। ਅਤੇ ਫਿਲਮ ਦੇ ਗਾਣੇ ਤਾਂ ਬਹੁਤ ਸੋਹਣੇ ਆ, ਮਿਊਜ਼ਿਕ ਨੇ ਫਿਲਮ ਨੂੰ ਹੋਰ ਬਹੁਤ ਘੈਂਟ ਕਰਤਾ ਆ, ਅਤੇ ਫਿਰ ਗਾਣਾ ਤਾਂ ਬਣਦਾ। ਸੁਭਾ ਤੇਰੇ ਪੈਰਾਂ 'ਚ, ਸ਼ਾਮ ਤੇਰੇ ਪੈਰਾਂ 'ਚ, ਰਾਤ ਤੇਰੇ ਪੈਰਾਂ 'ਚ ਕੱਢ ਦੇਣੀ ਮੈਂ। ਆਦਤ ਬੁਰੀ ਜੋ ਵੀ ਲੱਗੀ ਹੈ, ਜਾਨੀ ਨੂੰ ਸੌਂ ਲੱਗੇ ਤੇਰੀ ਛੱਡ ਦੇਣੀ ਮੈਂ। ਜੋ ਜੋ ਬੋਲੇ ਤੂੰ ਬਿਆਨ ਦਿਆਂਗੇ, ਚੱਲਿਆ ਜੇ ਬਸ ਆਸਮਾਨ ਦਿਆਂਗੇ। ਦੁਨੀਆਂ ਨੇ ਤੈਨੂੰ ਕੁਝ ਵੀ ਨਹੀਂ ਦੇਣਾ, ਅਸੀਂ ਤੈਨੂੰ ਆਪਣੀ ਜਾਨ ਦਿਆਂਗੇ। ਏਡਾ ਸੋਹਣਾ ਗਾਣਾ ਆ, ਏਡਾ ਸੋਹਣਾ ਗਾਣਾ ਆ ਫਿਲਮ ਆ ਸੁਪਨਾ, ਜੋ ਕਿ ਕੱਲ੍ਹ ਰਿਲੀਜ਼ ਹੋ ਰਹੀ ਆ ਵੈਲੇਂਟਾਈਨ ਵਾਲੇ ਦਿਨ। ਅਤੇ ਤੁਸੀਂ ਵੀ ਸਾਰੇ ਆ ਮੂਵੀ ਨੂੰ ਦੇਖਿਓ, ਬਹੁਤ ਪਿਆਰ ਦਿਓ, ਬਹੁਤ ਵਧੀਆ ਅਤੇ ਬਹੁਤ ਕੈਂਟ ਕਨੈਕਟ ਕਰਨ ਵਾਲੀ ਸਟੋਰੀ ਆ। ਆਈ ਹੋਪ ਤੁਸੀਂ ਬਹੁਤ ਪਸੰਦ ਕਰੋਗੇ ਫਿਲਮ ਨੂੰ। ਥੈਂਕ ਯੂ, ਸਤਿ ਸ਼੍ਰੀ ਅਕਾਲ।